हेलो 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 एक फैक्ट्री दे विच भयानक अग लगी है, जिस तों बाद एकदम भगदड़ मच गई। आसमानी धुएं दे गुबार चढ़ते जा रहे ने। फाइबर दा समान इत्थे बनता है जो अग दी लपेट विच आ गया। देखते ही देखते अग ने पूरी फैक्ट्री नूं अपनी लपेट विच लै लिया। करीब 6 फायर ब्रिगेड दीआं गड्डियां पहुंच गईआं, जिन्हां ने कड़ी मशक्कत कीती, पर हले तक इस अग ते काबू नहीं पाया गया। लुधियाणा दे ताजपुर रोड ते इह फैक्ट्री है जिस दे विच अग दे भांबड़ निकले ने। धुएं दे गुबार आसमानी चढ़ते जा रहे ने और हले तक इस अग ते काबू नहीं पाया गया, भावें कि फायर ब्रिगेड दीआं 6 गड्डियां मौके ते पहुंच चुकीआं ने। पुलिस के मुलाजम भी मौके पर पहुंच चुके ने। दस दिए कि अग लगन के कारणों का पता हाले नहीं लग्या, पर लगातार इस अग नूं बुझाउण दीआं कोशिशां जारी ने। अग दीआं लपटां धुएं दे गुबार आसमानी चढ़ते जा रहे ने। एकदम भगदड़ मच गई। किन्ना नुकसान होया, किन्ना जानी नुकसान होया, इस बारे हाले कोई भी बयान सामने नहीं आया, पर यह लुधियाणा की ताजपुर रोड से फैक्ट्री है। फाइबर का इत्थे समान बनता है, जिथे अग दीआं लपटां निकलियां ने, धुएं दे गुबार निकले ने, तां लगातार फायर ब्रिगेड दीआं गड्डियां दे वल्लों इस अग नूं बुझाउण दीआं कोशिशां कीतीआं जा रहीआं ने। केड़ी गड्डियां लग्गीआं सर? KSP पेट्रोलिंग हैगी आ, अपने फिल्ट्रेशन प्लांट दे कोल जो हैगा, STP प्लांट वड्डा कारपोरेशन दा, तां अपणीआं 6 तों 7 गड्डियां स्पॉट ते काम कर रहीआं। अग ते काबू पाया जा चुका है, बस 10 तों 15% फ्लेम रहिंदी आ, ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇ। ਸਰ ਕੋਈ ਵਰਕਰ ਜਿਹੜੇ ਸੀਗੇ ਉਹਨਾਂ ਬਾਹਰ ਕੱਢ ਲਿੱਤਾ ਗਿਆ ਸੀਗਾ ਕਿ ਆ ਗਏ ਸੀਗੇ? ਸਰ ਜਦੋਂ ਅਸੀਂ ਅੱਗ ਤੇ ਪਹੁੰਚੇ ਤਾਂ ਸਾਰਿਆਂ ਨੂੰ ਜਿੰਨਾ ਪਤਾ ਲੱਗਿਆ ਬਾਹਰ ਕੱਢ ਲਿਆ ਗਿਆ ਸੀਗਾ, ਬਾਕੀ ਆਪਾਂ ਅੱਗ ਤੇ ਕੰਮ ਕਰ ਰਹੇ ਹਾਂ। ਸਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਇਸ ਦੀ ਸਾਨੂੰ ਕੋਈ ਸੂਚਨਾ ਨਹੀਂ ਮਿਲੀ ਅਜੇ ਤੱਕ ਮਾਲਕ ਤੋਂ। ਸਰ ਅੱਗ ਲੱਗੀ ਕਿੱਦਾਂ ਸੀਗੀ? ਸਰ ਇਸ ਦਾ ਕਾਰਨ ਬਾਅਦ 'ਚ ਪੁੱਛਿਆ ਜਾਵੇਗਾ, ਜਦੋਂ ਫਾਇਰ ਬ੍ਰਿਗੇਡ ਨੂੰ ਇਤਲਾਹ ਮਿਲੀ ਆ ਤਾਂ ਅੱਗ ਲੱਗੀ ਹੋਈ ਸੀ। ਮਤਲਬ ਟੋਟਲ 40 ਗੱਡੀਆਂ ਅੱਜ ਤੱਕ ਪਹੁੰਚ ਚੁੱਕੀਆਂ ਹੋਈਆਂ, ਜਿਹੜੀ 7 ਵਰਕਿੰਗ ਤੇ 6 ਤੋਂ 7 ਵਰਕਿੰਗ ਤੇ ਗੱਡੀਆਂ ਹੈਗੀਆਂ ਸਾਡੇ। ਕਿਹੜੀ ਜਗ੍ਹਾ ਜਿੱਥੇ ਅੱਗ ਲੱਗੀ ਹੈ? ਇਹ ਜੀ ਤੁਹਾਡੇ ਆਪਣਾ ਹੈਗਾ ਇਹ ਡੰਪ ਦੇ ਕੋਲ, ਡੰਪ ਦੇ ਕੋਲ ਜੋ STP ਪਲਾਂਟ ਆ ਉਹਦੇ ਨੇੜੇ ਫੈਕਟਰੀ ਹੈ, KPS ਪੈਟਰੋਲਿੰਗ। ਅੱਗ ਦੇ 80 ਤੋਂ 85% ਕਾਬੂ ਪਾ ਲਿਆ ਗਿਆ, 5 ਤੋਂ 10% ਦੀ ਦਿੱਕਤ ਆ, ਬਹੁਤ ਛੇਤੀ ਕਾਬੂ ਪਾ ਲਿਆ ਗਿਆ। ਸ਼ਾਰਟ ਸਰਕਟ ਨਾਲ ਸਪਿਨਿੰਗ ਯੂਨਿਟ ਹੈ ਸਰ। ਕਿੰਨੇ ਕੁ ਦਾ ਨੁਕਸਾਨ ਹੋਇਆ? ਇਹ ਹਲੇ ਪਤਾ ਲੱਗੇਗਾ ਜੀ। ਸਰ ਕਿੰਨੇ ਕੁ ਵਜੇ ਲੱਗੀ ਸੀ ਅੱਗ ਇਹ? 10 ਵਜੇ ਜੀ। ਤੇ ਹੁਣ ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਨੇ? 8-10 ਗੱਡੀਆਂ ਆ ਗਈਆਂ ਜੀ। ਤੇ ਸਰ ਇਸ ਤੋਂ ਇਲਾਵਾ ਵੀ ਕੋਈ ਕੈਮੀਕਲ ਕੈਮੀਕਲ ਦਾ ਕੰਮ ਵੀ ਸੀ? ਨਹੀਂ ਨਹੀਂ, ਸਿਰਫ हेलो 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 एक फैक्ट्री दे विच भयानक अग लगी है, जिस तों बाद एकदम भगदड़ मच गई। आसमानी धुएं दे गुबार चढ़ते जा रहे ने। फाइबर दा समान इत्थे बनता है जो अग दी लपेट विच आ गया। देखते ही देखते अग ने पूरी फैक्ट्री नूं अपनी लपेट विच लै लिया। करीब 6 फायर ब्रिगेड दीआं गड्डियां पहुंच गईआं, जिन्हां ने कड़ी मशक्कत कीती, पर हले तक इस अग ते काबू नहीं पाया गया। लुधियाणा दे ताजपुर रोड ते इह फैक्ट्री है जिस दे विच अग दे भांबड़ निकले ने। धुएं दे गुबार आसमानी चढ़ते जा रहे ने और हले तक इस अग ते काबू नहीं पाया गया, भावें कि फायर ब्रिगेड दीआं 6 गड्डियां मौके ते पहुंच चुकीआं ने। पुलिस दे मुलाजम भी मौके ते पहुंच चुके ने। दस दिए कि अग लगन दे कारणां दा पता हले नहीं लग्या, पर लगातार इस अग नूं बुझाउण दीआं कोशिशां जारी ने।
ਅੱਗ ਦੀਆਂ ਲਪਟਾਂ ਧੂੰਏ ਦੇ ਗੁਬਾਰ ਅਸਮਾਨੀ ਚੜ੍ਹਦੇ ਜਾ ਰਹੇ ਨੇ। ਇੱਕਦਮ ਭਗਦੜ ਮੱਚ ਗਈ। ਕਿੰਨਾ ਨੁਕਸਾਨ ਹੋਇਆ, ਕਿੰਨਾ ਜਾਨੀ ਨੁਕਸਾਨ ਹੋਇਆ, ਇਸ ਬਾਰੇ ਹਾਲੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਪਰ ਇਹ ਲੁਧਿਆਣਾ ਦੀ ਤਾਜਪੁਰ ਰੋਡ 'ਤੇ ਫੈਕਟਰੀ ਹੈ, ਫਾਈਬਰ ਦਾ ਇੱਥੇ ਸਮਾਨ ਬਣਦਾ ਹੈ। ਜਿੱਥੇ ਅੱਗ ਦੀਆਂ ਲਪਟਾਂ ਨਿਕਲੀਆਂ ਨੇ, ਧੂੰਏ ਦੇ ਗੁਬਾਰ ਨਿਕਲੇ ਨੇ, ਤਾਂ ਲਗਾਤਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਇਸ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਗੇਟ ਦੀ ਗੱਡੀਆਂ ਲੱਗੀਆਂ ਸਰ, KSP ਪੈਟਰੋਲਿੰਗ ਹੈਗੀ ਆ ਆਪਣੇ ਫਿਲਟਰੇਸ਼ਨ ਪਲਾਂਟ ਦੇ ਕੋਲ, ਜੋ ਹੈਗਾ STP ਪਲਾਂਟ ਵੱਡਾ ਕਾਰਪੋਰੇਸ਼ਨ ਦਾ, ਤਾਂ ਆਪਣੀਆਂ 6 ਤੋਂ 7 ਗੱਡੀਆਂ ਸਪੋਟ 'ਤੇ ਕੰਮ ਕਰ ਰਹੀਆਂ। ਅੱਗ 'ਤੇ ਕਾਬੂ ਪਾਇਆ ਜਾ ਚੁੱਕਾ, ਬਸ 10-15% ਫਲੇਮ ਰਹਿੰਦੀ ਆ, ਬਹੁਤ ਛੇਤੀ ਅੱਗ 'ਤੇ ਕਾਬੂ ਪਾ ਲਿਆ ਜਾਂਦਾ। ਸਰ ਕੋਈ ਵਰਕਰ ਜਿਹੜੇ ਸੀਗੇ ਉਹਨਾਂ ਨੂੰ ਬਾਹਰ ਕੱਢ ਲਿੱਤਾ ਗਿਆ ਸੀਗਾ ਕਿ ਆ ਕੇ ਸੀਗੇ? ਸਰ ਜਦੋਂ ਅਸੀਂ ਅੱਗ 'ਤੇ ਪਹੁੰਚੇ ਤਾਂ ਸਾਰਿਆਂ ਨੂੰ ਜਿੰਨਾ ਕੁ ਪਤਾ ਲੱਗਿਆ ਬਾਹਰ ਕੱਢ ਲਿਆ ਗਿਆ ਸੀਗਾ, ਬਾਕੀ ਆਪਾਂ ਅੱਗ 'ਤੇ ਕੰਮ ਕਰ ਰਹੇ ਹਾਂ। ਸਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਇਸ ਦੀ ਸਾਨੂੰ ਕੋਈ ਸੂਚਨਾ ਨਹੀਂ ਮਿਲੀ ਅਜੇ ਤੱਕ ਮਾਲਕ। ਸਰ ਅੱਗ ਲੱਗੀ ਕਿੱਦਾਂ ਸੀਗੀ? ਸਰ ਇਸ ਦਾ ਕਾਰਨ ਬਾਅਦ 'ਚ ਪੁੱਛਿਆ ਜਾਵੇਗਾ, ਜਦੋਂ ਫਾਇਰ ਬ੍ਰਿਗੇਡ ਨੂੰ ਇਤਲਾਹ ਮਿਲੀ ਆ ਤਾਂ ਅੱਗ ਲੱਗੀ ਹੋਈ ਸੀ। ਅੱਗ ਦੇ 80-85% ਕਾਬੂ ਪਾ ਲਿਆ ਗਿਆ, 5-10% ਦੀ ਦਿੱਕਤ ਆ, ਬਹੁਤ ਛੇਤੀ ਕਾਬੂ ਪਾ ਲਿਆ ਗਿਆ। ਸਰ ਕਿੰਨੇ ਕੁ ਦਾ ਨੁਕਸਾਨ ਹੋਇਆ? ਹਾਲੇ ਪਤਾ ਲੱਗੇਗਾ ਜੀ। ਸਰ ਕਿੰਨੇ ਕੁ ਵਜੇ ਲੱਗੀ ਸੀ ਅੱਗ ਇਹ? 10 ਵਜੇ ਜੀ। ਅਤੇ ਹੁਣ ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਨੇ? 8-10 ਗੱਡੀਆਂ ਆ ਗਈਆਂ ਜੀ। ਅਤੇ ਸਰ ਇਸ ਤੋਂ ਇਲਾਵਾ ਵੀ ਕੋਈ ਕੈਮੀਕਲ ਕੈਮੀਕਲ ਦਾ ਕੰਮ ਵੀ ਸੀ? ਨਹੀਂ ਨਹੀਂ ਸਿਰਫ